ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਇੱਕ ਨਵੀਂ ਚੀਜ਼ ਦਿਖਾਵਾਂਗੇ ਕਿ ਆਪਾਂ ਯੂਰੀਆ ਵਗੈਰਾ ਕਿਵੇਂ ਪਾਉਣੇ ਫਾਰਮ 'ਤੇ। ਖਾਦ ਯੂਰੀਆ ਪਾਈ ਦੀ ਹੈ, ਸਾਲ 'ਚ 2 ਵਾਰੀ ਮਿਕਸ ਫਰਟ ਪਾਈਦਾ, ਮਤਲਬ ਜਿਵੇਂ DAP, ਸਲਫਰ, ਪੋਟੇਸ਼ੀਅਮ, ਸੋਲਟ, ਯੂਰੀਆ ਸਾਰੇ ਫਰਟ ਮਿਕਸ ਕਰਕੇ 2 ਵਾਰੀ ਪਾਈਦੇ ਆ, ਜਿਵੇਂ ਉਹਨੂੰ ਕਹਿੰਦੇ ਆਟਮ ਮਿਕਸ ਅਤੇ ਸਪਰਿੰਗ ਮਿਕਸ। ਅਤੇ ਜ਼ਿਆਦਾਤਰ ਯੂਰੀਆ ਪਾਈ ਦੀ ਹੈ। ਸੋ ਅੱਜ ਯੂਰੀਆ ਪਾਉਣ ਟਰੱਕ ਆਇਆ ਹੋਇਆ, ਮਤਲਬ ਆਪਣੇ ਪ੍ਰਾਈਵੇਟ ਕੰਟਰੈਕਟਰ ਹੈਗੇ ਜਿਨ੍ਹਾਂ ਨੂੰ ਆਪਾਂ ਔਡਰ ਕਰ ਦਿੰਦੇ ਹਾਂ ਵੀ ਹੁਣ ਇੰਨੇ ਸਾਡੇ ਹੈਕਟੇਅਰ 'ਚ ਇਸ ਰੇਟ ਨਾਲ ਆਹ ਖਾਦ ਪਾਉਣੀ ਹੈ, ਤਾਂ ਫਿਰ ਉਹ ਇੱਕ ਦਿਨ ਆਪਾਂ ਹੀ ਦਿਨ ਦੱਸਦੇ ਵੀ ਹਾਂ ਵੀ ਇੱਦਣ ਆ ਜਿਓ। ਯੂਜਲੀ ਜਦੋਂ ਮੀਂਹ ਪੈਣਾ ਹੁੰਦਾ, ਹੁਣ ਕੱਲ੍ਹ ਨੂੰ ਮੀਂਹ ਪੈਣਾ, ਆਪਣੇ ਕੱਲ੍ਹ ਨੂੰ ਰੇਨ ਆਉਣੀ ਹੈ, ਤਾਂ ਅੱਜ ਆਪਾਂ ਪਾ ਰਹੇ ਹਾਂ ਤਾਂ ਕਿ ਉਹ ਮੀਂਹ ਪੈਣਾ ਜ਼ਰੂਰੀ ਹੁੰਦਾ ਉੱਤੇ ਫਰਟ ਦੇ, ਤਾਂ ਕਿ ਅੰਦਰ ਚਲਾ ਜਾਵੇ ਸੋਇਲ 'ਚ, ਫਿਰ ਤਾਂ ਕਿ ਪਲਾਂਟ ਨੂੰ ਲੈ ਲੈਣ। ਸੋ ਟਰੱਕ ਆਇਆ ਹੋਇਆ, ਮੈਂ ਨਾਲ ਜਾਊਂਗਾ ਉਹਦੇ, ਤੁਹਾਨੂੰ ਸ਼ੋਅ ਕਰੂੰਗਾ ਕਿ ਟਰੱਕ ਵਿੱਚ ਕੀ ਸਿਸਟਮ ਹੁੰਦਾ, ਕਿਵੇਂ ਕੰਮ ਕਰਦਾ। ਸੋ ਉਹ ਆ ਗਿਆ, 1 ਮਿੰਟ। ਹਾਂਜੀ, ਆਪਾਂ ਹੁਣ ਟਰੱਕ 'ਚ ਬਹਿ ਗਏ ਹਾਂ। ਇਹ ਆਪਣਾ ਬਾਈ ਹੈ, ਜਿਹੜਾ ਟਰੱਕ ਡਰਾਈਵਰ ਹੈ, ਇਹ ਇਸ ਕੰਪਨੀ ਲਈ ਕੰਮ ਕਰਦਾ। ਸੋ ਇਹਦੇ ਕੋਲ ਇੱਕ ਸਕਰੀਨ, ਹੁਣ ਇਹਦੇ ਕੋਲ ਕੀ ਹੈ, ਕਲਾਊਡ ਬੇਸਡ ਹੈ ਕਿ ਮੈਂ ਆਪਣੇ ਆਫਿਸ ਜਾ ਕੇ ਉਹ ਇੱਕ ਖੱਤੇ ਪੈਡਕ ਸਿਲੈਕਟ ਕਰਕੇ ਭੇਜ ਦਿੰਦਾ ਕਲਾਊਡ ਥਰੂ, ਇੰਟਰਨੈਟ ਦੇ ਥਰੂ। ਇੱਕ ਵੈਬਸਾਈਟ ਹੈ ਟਰੈਕ ਮੈਪ, ਉਹ ਜਾ ਕੇ ਆਪਣੇ ਫਾਰਮ ਲੋਡ ਕੀਤਾ, ਪੈਡਕ ਸਿਲੈਕਟ ਕੀਤੇ, ਏਰੀਆ ਸਿਲੈਕਟ ਕੀਤਾ, ਰੇਟ ਸਿਲੈਕਟ ਕੀਤਾ, ਤੇ ਇਹਨਾਂ ਨੂੰ ਭੇਜਤਾ। ਇਹਨਾਂ ਕੋਲ ਆਟੋਮੈਟਿਕ ਚਲੇ ਜਾਂਦਾ, ਫਿਰ ਇਹ ਉਸ ਹਿਸਾਬ ਨਾਲ ਹੀ ਟਰੱਕ 'ਚ ਲੋਡ ਕਰਕੇ ਫਰਟ ਤੇ ਫਾਰਮ 'ਤੇ ਆਪਣੇ ਆਪ ਆ ਕੇ ਪਾ ਜਾਂਦੇ। ਉਹਨਾਂ ਨੂੰ ਪਤਾ ਹੁੰਦਾ ਵੀ ਕਿਹੜੇ ਪੈਡਕ 'ਚ ਪਾਉਣਾ, ਕਿਹੜੇ 'ਚ ਨਹੀਂ ਪਾਉਣਾ। ਸੋ ਦੇਖੋ, ਇੱਕ ਆਹ ਸਕਰੀਨ ਚੱਲਦੀ ਹੈ ਇਹਦੇ ਕੋਲ ਛੋਟੀ ਜੀ। ਹੁਣ ਜਿੱਥੇ ਜਿੱਥੇ ਇਹਨੇ ਫਰਟ ਪਾ ਦੇਣਾ, ਉੱਥੇ ਤੇ ਉਹ ਸਕਰੀਨ 'ਚ ਬਲੂ ਹੋਈ ਜਾਣਾ। ਦੈਨ ਇਹਨੂੰ ਪਤਾ, ਇਹ ਕੋਈ ਵੀ ਜਗ੍ਹਾ ਮਿਸ ਨਹੀਂ ਹੁੰਦੀ ਹੈ ਟਰੱਕ ਨਾ, ਕਿ ਜਿੱਥੇ ਨਹੀਂ ਪਿਆ ਉੱਥੇ ਉਹ ਡਾਟ ਵੱਜ ਜਾਣਗੇ, ਕਲਰ ਨਹੀਂ ਹੋਣਾ ਬਲੂ, ਤਾਂ ਉੱਥੇ ਦੁਬਾਰਾ ਜਾ ਕੇ ਟਰੱਕ ਮੋੜ ਕੇ ਲੈ ਕੇ ਉਹਨੂੰ ਪਾ ਦੂਗਾ। ਤਾਂ ਸਾਰਾ ਬਲੂ, ਜਿੱਥੇ ਸਾਰਾ ਬਲੂ ਹੋ ਗਿਆ ਤਾਂ ਮਤਲਬ ਸਾਰਾ ਪੈਡਕ ਡਨ ਹੋ ਗਿਆ। ਸੋ ਇਸ ਤਰ੍ਹਾਂ ਇਹ ਕੰਮ ਕਰਦਾ, ਸਾਰਾ ਆਟੋਮੈਟਿਕ ਹੈ, ਕਲਾਊਡ ਬੇਸਡ ਹੈ। ਮੈਂ ਅੱਗੇ ਜਾ ਕੇ ਟਰੱਕ ਤੋਂ ਥੱਲੇ ਉਤਰੂੰਗਾ, ਫਿਰ ਤੁਹਾਨੂੰ ਪੂਰਾ ਦਿਖਾਵਾਂਗਾ ਕਿ ਇਹ ਟਰੱਕ ਕਿਵੇਂ ਚੱਲਦਾ ਹੈ, ਹਾਈਡ੍ਰੋਲਿਕ ਕਿਵੇਂ ਕੰਮ ਕਰਦੇ ਹੈ, ਕਿੱਥੇ ਫਰਟ ਪੈਂਦਾ ਹੈ। ਸੋ ਅੱਜ ਸੀਗੇ ਤਕਰੀਬਨ ਆਪਣੇ 25 ਹੈਕਟੇਅਰ, ਤੇ 25 ਹੈਕਟੇਅਰ 'ਚ ਇਹਨੇ ਤਕਰੀਬਨ 45 ਮਿੰਟਾਂ 'ਚ ਫਰਟ ਸਾਰਾ ਪਾਤਾ। ਸੋ what's your name? ਬ੍ਰੈਡ। ਇਹਦਾ ਨਾਮ ਬ੍ਰੈਡ ਹੈ, ਤੇ ਇਹ ਸਾਊਂਡਰਸ ਇੱਕ ਕੰਪਨੀ ਹੈ ਜਿਹਨਾਂ ਦਾ ਆਪਾਂ ਫਰਟ ਪਾਉਂਦੇ ਹਾਂ। ਸਾਊਂਡਰਸ ਤੋਂ ਇਹ ਉਹਨਾਂ ਵਾਸਤੇ ਕੰਮ ਕਰਦਾ, ਉਹਨਾਂ ਦਾ ਫਰਟ ਟਰੱਕ ਚਲਾਉਂਦਾ। ਤੇ ਹੁਣ ਆਪਾਂ ਅੱਗੇ ਜਾ ਕੇ ਉਤਰ ਕੇ ਤੁਹਾਨੂੰ ਦਿਖਾਊਂਗਾ ਕਿ ਟਰੱਕ ਕਿਵੇਂ ਕੰਮ ਕਰਦਾ। ਹੁਣ ਵੇਖੋ ਜੀ, ਪਿੱਛੇ ਉਹ 2 ਚੱਕਰ ਜਿਹੇ ਘੁੰਮੀ ਜਾਂਦੇ ਆ, ਉਹਦੇ ਵਿੱਚ ਚੈਨ ਲੱਗੀ ਹੈ ਪੂਰੀ। ਉਹ ਚੈਨ ਫਰਟ ਲੈ ਕੇ ਆਉਂਦੀ ਹੈ, ਤੇ 2 ਚੱਕਰੀਆਂ ਜਿਹੀਆਂ ਘੁੰਮਦੀਆਂ ਬਹੁਤ ਤੇਜ਼, ਉਹ ਚਲਾ ਚਲਾ ਕੇ ਮਾਰਦੀਆਂ ਫਰਟ ਨੂੰ ਬਹੁਤ ਦੂਰ ਤੱਕ। ਇਹ ਤਕਰੀਬਨ ਆਈ ਥਿੰਕ ਇਹ 50-60 ਫੁੱਟ ਚੌੜਾ ਜਗ੍ਹਾ ਇੱਕ ਵਾਰੀ ਇੱਕ ਗੇੜੇ 'ਚ ਕੱਢ ਦਿੰਦਾ। ਮਤਲਬ ਇੱਕੋ ਜਿਹੀ ਰੇਟ, ਕੋਈ ਵੱਧ ਘੱਟ ਨਹੀਂ ਪੈਂਦਾ ਕਿਤੇ ਵੀ, ਸਾਰਾ ਆਟੋਮੈਟਿਕ ਕੰਮ ਕਰਦਾ। ਇਹ ਹਾਈਡ੍ਰੋਲਿਕ ਸਿਸਟਮ ਹੈ। ਸੋ ਇਸ ਤਰ੍ਹਾਂ ਆਪਾਂ ਫਰਟ ਪਾਉਣੇ ਆ। ਅਤੇ ਅਗਲੀ ਆਪਾਂ ਨੈਕਸਟ ਵੀਡੀਓ ਬਣਾਵਾਂਗੇ ਜਦੋਂ ਕਈ ਵਾਰੀ ਜ਼ਿਆਦਾ ਮੀਂਹ ਪੈ ਜਾਏ, ਫਿਰ ਟਰੱਕ ਨਹੀਂ ਆਉਂਦਾ, ਕਿਉਂਕਿ ਟਰੱਕ ਤਾਂ ਆ ਜਾਂਦਾ ਕਿਉਂਕਿ 4 ਵੀਲ ਡਰਾਈਵ ਹੈ, ਸਟੱਕ ਸਟੁੱਕ ਨਹੀਂ ਹੁੰਦੇ, ਪਰ ਫਿਰ ਘਾਹ ਡੈਮੇਜ ਕਰ ਦਿੰਦਾ। ਕੋਈ ਟਾਇਰ ਬਹੁਤ ਚੌੜੇ ਹੁੰਦੇ, ਫਿਰ ਘਾਹ ਉੱਥੋਂ ਉੱਗਦਾ ਨਹੀਂ ਬਾਅਦ 'ਚ, ਜਾਂ ਉੱਗਦਾ ਤਾਂ ਬੜਾ ਸਲੋ ਉੱਗਦਾ। ਫਿਰ ਉਹ ਫਰਟ ਆਪਾਂ ਟਰੈਕਟਰ ਨਾਲ ਪਾਈਦਾ। ਟਰੈਕਟਰ ਪਿੱਛੇ ਵੀ ਲਿੰਕਾਂ ਦੇ ਇੱਕ ਹੌਪਰ ਪੈ ਜਾਂਦਾ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿਵੇਂ ਕੰਮ ਕਰਦਾ। ਅੱਜ ਲਈ ਇੰਨਾ ਹੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।